ਘੰਟੇ ਹੁਣ ਤੇਜ਼ ਵਿੱਚ। ਏਡਾ ਸਸਤਾ ਸੋਨਾ ਕਰ ਦਿੱਤਾ ਅੱਲਾ ਸੋਹਣੇ ਨੇ। ਮੈਂ ਤੇ ਸੋਚਦੀ ਆ ਕਾਸ਼ ਇਹਨਾਂ ਦਿਨਾਂ 'ਚ ਮੇਰੀ ਆਸਫ ਨਾਲ ਦੋਸਤੀ ਹੁੰਦੀ ਨਾ, ਤੇ ਮੈਂ ਉਹਨੂੰ ਕਹਿੰਦੀ ਕਿ ਮੈਨੂੰ ਇੱਕ ਸੋਨੇ ਦੀ ਜੁੱਤੀ ਲੈ ਦੇ, ਤੇ ਮੁੜ ਕੇ ਉਹਨੂੰ ਮੈਂ ਜੁੱਤੀ ਤੇ ਨਾ ਲਿਖਦੀ। ਕਾਸ਼ ਕਦੀ ਮੇਰੇ ਕੋਲ ਬਹੁਤੇ ਸਾਰੇ ਪੈਸੇ ਹੁੰਦੇ ਤੇ ਮੈਂ ਬਰਫ਼ ਵਾਲੇ ਕੋਲੇ ਵੀ ਨਾ ਸੋਨੇ ਦੇ ਬਣਵਾ ਲੈਣੇ ਸੀ, ਲੂਣ ਵਾਲਾ ਡੱਬਾ ਵੀ ਸੋਨੇ ਦਾ ਹੀ ਬਣਵਾ ਲੈਣਾ ਸੀ। ਘਰ ਦਾ ਮੇਨ ਗੇਟ ਸੋਨੇ ਦਾ ਬਣਵਾ ਕੇ ਰੋਜ਼ ਉਹਦੇ ਵਿੱਚ ਵੱਜਿਆ ਕਰਨਾ ਸੀ, ਤੇ ਗੇਟ ਵਿੱਚ ਟੱਕਰ ਇਸ ਲਈ ਮਾਰਨੀ ਸੀ ਕਿ ਵੀ ਮੇਰੀ ਕਿਸਮਤ ਦਾ ਬੂਹਾ ਥੋੜ੍ਹਾ ਜਿਹਾ ਹੋਰ ਖੁੱਲ ਜਾਵੇ। ਮੈਨੂੰ ਏਡਾ ਸੋਹਣਾ ਲੱਗਦਾ ਸੋਨਾ ਕਿ ਮੈਂ ਤੇ ਪੁਲਿਸ ਵਾਲਿਆਂ ਕੋਲੋਂ ਰੋਜ਼ਾਨਾ ਦੇ 5 ਕੌੜੇ ਖਾਣ ਨੂੰ ਤਿਆਰ ਹਾਂ ਜੇ ਸੋਨੇ ਦੇ ਹੋਣ ਤਾਂ। ਭਾਈ ਜਿਨ੍ਹਾਂ ਨੇ ਸਸਤਾ ਕੀਤਾ ਉਹਨਾਂ ਦੀ ਮਿਹਰਬਾਨੀ, ਤੇ ਜਿਨ੍ਹਾਂ ਨੇ ਮੈਨੂੰ ਨਹੀਂ ਦਿੱਤਾ ਮੈਂ ਉਹਨਾਂ ਨਾਲ ਗੁੱਸੇ ਹਾਂ। ਮੈਂ ਤੇ ਗਰੀਬਾਂ ਨੂੰ ਹੀ ਬੜਾ ਸੋਨਾ ਲੈ ਕੇ ਦੇਣਾ ਸੀਗਾ, ਮੈਂ ਨਹੀਂ ਕਦੀ 50-60 ਰੁਪਏ ਦੀ ਪਰਵਾਹ ਕੀਤੀ। ਬਲਕਿ ਮੈਂ ਤੇ ਕਹਿੰਦੀ ਹਾਂ ਵੀ ਏਡਾ ਸਸਤਾ ਹੋ ਜਾਵੇ ਸੋਨਾ ਕਿ ਮੈਂ ਜਦੋਂ ਘਰੋਂ ਬਾਹਰ ਨਿਕਲਾਂ ਤੇ ਮੈਨੂੰ 20-25 ਡਾਕੂ ਪੈ ਜਾ ਕਰਨ, ਤੇ ਮੈਂ ਇਕੱਲੇ ਇਕੱਲੇ ਨੂੰ ਪਾਈਆ ਦੇ ਛਾਪਰ ਭਰ ਕੇ ਦੇਵਾਂ। ਤੇਜ਼ਾਬੀ ਟੋਟੇ ਹੁਣ ਤੇਜ਼ ਵਿੱਚ।